ਸੁਣਦੇ ਆ ਕੱਪੜੇ ਨਾ ਬਦਲਿਓ ਜੇ ਗੱਲ ਸੁਣੋ ਮੇਰੀ ਕੀ ਗੱਲ ਹੋਈ ਤੁਹਾਨੂੰ 20 ਵਾਰੀ ਫੋਨ ਲਾਇਆ ਆ ਮੈਂ 2 ਵਜੇ ਛੁੱਟੀ ਹੋ ਜਾਂਦੀ ਆ ਪੂਰੇ 15 ਮਿੰਟ ਲੇਟ ਆ ਪਤਾ ਨਹੀਂ ਉੱਥੇ ਕੀ ਪੂੜੀਆਂ ਪਕਾਉਂਦੇ ਰਹਿੰਦੇ ਆ ਪੂੜੀਆਂ ਨਾਲੇ ਤੂੰ ਸੋਚਦੀ ਹੁਣ ਕਿ ਮੈਂ ਇੱਕ ਨਹੀਂ ਪੀਟੀ ਮੈਡਮ ਨੂੰ ਛੁੱਟਣ ਚਲ ਗਿਆ ਸੀ ਜਿਆਦਾ ਨਾ ਬੋਲੋ ਤੁਹਾਨੂੰ ਪਤਾ ਤੁਹਾਡੇ ਤੋਂ ਬਾਅਦ 5 ਵਾਰੀ ਫੋਨ ਆ ਗਿਆ ਮੰਮੀ ਹੁਣਾਂ ਦਾ ਕੀ ਗੱਲ ਹੋਈ ਜਾ ਕੇ ਪਤਾ ਕਰਾਂਗੇ ਵੀ ਕੀ ਗੱਲ ਹੋਈ ਆ ਪਰ ਇੰਨਾ ਦੱਸਦੇ ਸੀਗੇ ਵੀ ਸਬਜ਼ੀ ਕੱਟਦੇ ਸੀਗੇ ਤੇ ਤਿਲਕ ਕੀ ਚਾਕੂ ਲੱਗ ਗਿਆ ਉਹਨਾਂ ਦੀ ਉਂਗਲੀ ਦੇ ਉੱਤੇ ਬਹੁਤ ਲੋ ਵਗਿਆ ਇੰਨਾ ਲੋ ਤਾਂ ਬੱਕਰਾ ਵੱਢਣ ਤੇ ਵੀ ਨਹੀਂ ਵਗਦਾ ਹੈਗਾ ਉਹ ਪਲੀਏ ਲੋਕੇ ਉਹ ਮਾੜਾ ਜਿਹਾ ਚਾਕੂ ਬਚਾ ਪੱਟੀ ਕਰਾਏ ਠੀਕ ਹੋ ਜਾਣਾ ਕਿਹੜੀ ਕਿਹਦੀ ਏਡੀ ਦੂਰ ਫੇਰ ਤੁਰੇ ਫੜਾਂਗੇ ਲੈ 4 ਦਿਨ 5 ਹੋਇਆ ਇਹਨੂੰ ਛੋਟੀ ਗੱਲ ਨਹੀਂ ਚਾਕੂ ਵੱਜਾ ਆ ਕਹਿੰਦੇ ਇੰਨਾ ਖੂਨ ਨਿਕਲਦਾ ਸੀ ਵੀ ਮੰਮੀ ਬੇਹੋਸ਼ ਹੋ ਗਈ ਉਹਨੂੰ ਡਾਕਟਰ ਕੋ ਵੀ ਨਹੀਂ ਲੈ ਕੇ ਗਏ ਕਿਉਂ ਡਾਕਟਰ ਦੇ ਕਿਉਂ ਨਹੀਂ ਲੈ ਕੇ ਗਏ ਉਹ ਚੁੱਡੂਆ ਉਹ ਬੇਹੋਸ਼ ਹੋ ਗਈ ਸੀਗੀ ਕਿੱਦਾਂ ਚਾਕੀਲ ਜਾਂਦੇ ਡੇਢ ਦੋ ਘੰਟੇ ਦੀ ਹੈਗੀ ਹੈ ਡਾਕਟਰ ਕੋਲ ਜਾਣਾ ਵੀ ਕਿੱਦਾਂ ਸੀ ਮੋਟੀ ਤੋਂ ਕੀ ਮਤਲਬ ਤੁਹਾਡਾ ਉਦਾਂ ਹੀ ਕਹਿਤਾ ਨਹੀਂ ਮੋਟੀ ਤੋਂ ਮਤਲਬ ਕੀ ਮੇਰੀ ਮੰਮੀ ਮੋਟੀ ਤੁਹਾਡੀ ਮੰਮੀ ਪਤਲੀ ਆ ਆਪਣਾ ਖਾਂਦੇ ਆ ਵਧੀਆ ਖਾਂਦੇ ਆ ਤਾਈਓ ਪਹਿਲਵਾਨ ਆ ਤੁਹਾਡੇ ਰਿਸ਼ਤੇਦਾਰਾਂ ਵਾਂਗੂ ਥੋੜੀ ਸੁੱਕੇ ਸੜੇ ਦੇ ਆ ਮੰਗ ਮੰਗ ਕੇ ਰੋਟੀ ਖਾਣੀ ਨਾਲੇ ਪਤਲੀ ਉਹ ਮੇਰੀ ਵੀ ਮਾਂ ਆ ਇਹਦੀ ਹਰਿਆਲੀ ਵੇਖ ਕੇ ਜਰੀ ਨਹੀਂ ਜਾਂਦੀ ਉਦੇ ਹੀ ਸੜਦੇ ਰਹਿੰਦੇ ਆ ਹੁਣ ਮੇਰੇ ਮੂੰਹ ਚੋਂ ਨਿਕਲ ਗਿਆ ਮੇਰੀ ਜੀਭ ਫਿਸਲ ਗਈ ਉਹ ਮੈਂ ਤਰਾ ਬਾਤ ਆ ਅਜੀਬ ਫਿਸਲ ਗਈ ਮੇਰੀ ਜੀਭ ਕਿੱਦਾਂ ਫਿਸਲ ਗਈ ਚੁੱਪ ਨਹੀਂ ਰਹਿ ਸਕਦੇ ਮੁੜ ਕੇ ਲੇਲੜੀਆਂ ਕੱਢਣੀਆਂ ਪੈਂਦੀਆਂ ਆ ਮੈਂ ਤਾਂ ਹਲੇ ਪਾਣੀ ਨਹੀਂ ਦੁੱਧ ਹਰ ਤੇ ਪਤਾ ਕਿੱਦਾਂ ਕਿਹਾ ਗਿਆ ਫੇਰ ਵੀ ਮੋਟੀ ਕਿੱਦਾਂ ਕਿਹਾ ਕਿੱਦਾਂ ਤੁਸੀਂ ਮੋਟੀ ਉਹ ਬਾਬਾ ਤਿਆਰ ਹੋ ਜਾ ਚੱਲ ਜਾਣਾ ਨਹੀਂ ਹੁਣ ਸ਼ਾਮੀ ਤਾਂ ਆਪਾਂ ਮੁੜੇ ਆਉਣਾ ਆ ਬੈਗ ਹੁਣ ਉੱਥੇ ਕੀ ਕਰਨਾ ਤੂੰ 2000 ਖੱਫਣ ਪਾਏ ਆਪਣੇ ਬਦਲਣੇ ਨਹੀਂ ਉੱਥੇ ਜਾ ਕੇ ਕਿ ਤੁਹਾਡੇ ਵਾਂਗੂ ਇੱਕੋ ਸੂਟ ਨੂੰ ਹਫਤਾ ਹਫਤਾ ਚਿੰਬੜੇ ਰਹਿਣਾ ਔਂਤਰੀ ਗੋਡੇ ਗੋਡੇ ਬੂ ਆਉਂਦੀ ਆ ਮੁੜ ਕੇ ਵੀ ਤੁਹਾਡੇ ਕੋਲ ਤੁਸੀਂ ਮਾਤਾ ਹੱਥ ਤੇ ਕਹਿੰਦੇ ਸੱਟ ਬਾਲੀ ਜਦੀ ਲਵਾ ਲਈ ਕਿੱਥੇ ਚਾਕੂ ਮਾੜਾ ਜਿਹਾ ਲੱਗ ਗਿਆ ਮਾੜਾ ਜਿਹਾ ਲੱਗਾ ਪਰ ਮੈਨੂੰ ਤਾਂ ਇਹ ਕਹਿੰਦੇ ਕਹਿੰਦੇ ਵੀ ਉੱਥੇ ਲਹੂ ਬਹੁਤ ਨਿਕਲਿਆ ਮਾਤਾ ਬੇਹੋਸ਼ ਹੋ ਗਈ ਕੋਈ ਡਾਕਟਰ ਦੇ ਨਾ ਲੈ ਕੇ ਜਾਵੇ ਇੱਦਾਂ ਕੀ ਹੋਇਆ ਕਿੱਥੇ ਹੁਣ ਤਾਂ ਨਿਕਲਿਆ ਨਹੀਂ ਹਾਂ ਨਹੀਂ ਨਿਕਲਿਆ ਕਰਕੇ ਮੈਂ ਬੇਹੋਸ਼ ਹੋ ਗਈ ਅੱਛਾ ਤੁਸੀਂ ਤਾਂ ਬੇਹੋਸ਼ ਹੋ ਗਏ ਵੀ ਖੂਨ ਨਹੀਂ ਨਿਕਲਿਆ ਉਹ ਨਿਕਲਿਆ ਹੀ ਨਹੀਂ ਅੱਛਾ ਫੇਰ ਮੈਂ ਬੇਹੋਸ਼ ਹੋ ਗਈ ਹਾਂ ਆਪਣੇ ਨੀ ਆਉਣਾ ਹੋਰ ਕਹਿੰਦੇ ਆਉਣਾ ਧਿਆਨ ਰੱਖਿਆ ਕਰੋ ਆਪਣਾ ਵੀ ਚਲ ਵੇਖੋ ਮੈਂ ਚਾਹ ਲਿਆਉਣੀ ਬਣਾ ਚਲੋ ਮੰਮਾ ਫੇਰ ਚੱਲਦੇ ਆਪਾਂ ਟਾਈਮ ਵਾਹਵਾ ਹੋ ਗਿਆ ਬੱਚਿਆਂ ਦੇ ਪੇਪਰ ਪੂਪਰ ਚੱਲਦੇ ਤੇ ਜਾ ਕੇ ਮੈਂ ਪੇਪਰ ਵੀ ਚੈੱਕ ਕਰਨੇ ਰਹਿ ਲੈਣਾ ਸੀਗਾ ਪੁੱਤ ਨਹੀਂ ਨਹੀਂ ਮੰਮਾ ਫੇਰ ਕਦੇ ਆਉਂਗਾ ਮੈਂ ਹੈ ਚਲੀ ਨਹੀਂ ਮੈਂ ਨਹੀਂ ਜਾਣਾ
ਮੰਮੀ ਪੁੱਛੋ ਕੀ ਕਹਿੰਦਾ ਸੀ ਤੁਹਾਨੂੰ ਉੱਥੇ ਮੈਂ ਕਹੋ ਨਹੀਂ ਕਿਹਾ ਮੰਮੀ ਉਹੀ ਮਰ ਜਾਂਦੀ ਕੀ ਕਿਹਾ ਮੈਂ ਦੱਸੋ ਹੁਣ ਕੀ ਕਿਹਾ ਹੈ ਉੱਥੇ ਮੈਂ ਕਹੋ ਨਹੀਂ ਕਿਹਾ ਮੰਮੀ ਉਹੀ ਮਰੀ ਜਾਂਦੀ ਏ ਭੁਲੇਖਾ ਆ ਦੱਸੋ ਤਾਂ ਜਰਾ ਕੀ ਕਹਿੰਦੇ ਸੀ ਨਾ ਉਹ ਤਾਂ ਗੁੱਸਾ ਨਹੀਂ ਕਰੀ ਦੱਸਦਾ ਲੜੀ ਜਾਂਦੇ ਦੱਸੋ ਤਾਂ ਜਰਾ ਨਾਲੇ ਘਰ ਜਾਂਦਿਆਂ ਨੂੰ ਤੁਹਾਨੂੰ ਪਛਾਣਗੇ ਤਾਂ ਮੈਨੂੰ ਮੰਮੀ ਦੀ ਧੀ ਨਾ ਕਿਹੋ ਮੈਂ ਕੁਛ ਨਹੀਂ ਕਿਹਾ ਉਹੀ ਹੁਣ ਤੁਹਾਨੂੰ ਪਤਾ ਤੀਵੀਂ ਆਦਮੀ ਹਾਂ ਆਪਾਂ ਚਾਹ ਸਕਦਾ ਤਾਂ ਮਾੜਾ ਮੋਟਾ ਬੰਦਾ ਕਰਦਾ ਹੀ ਆ ਉਹ ਉਹੀ ਮੂੰਹ ਬਣਾਈ ਵਰਦੀ ਨਾ ਮੈਂ ਤਾਂ ਨਹੀਂ ਜਾਣਾ ਹੈਗਾ ਤੁਹਾਡੇ ਨਾਲ ਉੱਥੇ ਨਹੀਂ ਜਾਣਾ ਨਹੀਂ ਹਾਂ ਨਹੀਂ ਜਾਣਾ ਤੇ ਨਹੀਂ ਜਾਣਾ ਚੱਲ ਫਿਰ ਆਪਾਂ ਛੱਡ ਜਾ ਚਾਹ ਤੇ ਲਾਗੇ ਰਿਸ਼ਤੇਦਾਰਾਂ ਦਾ ਇਹ ਤੇ ਹੁੰਦਾ ਹੈ ਦੁਖਦੀ ਸੁਖਦੀ ਨੂੰ ਬੰਦਾ ਲਾਗੇ चल ठीक है माता पे मैं चलता सासू मां दे कहे ओ बोल विचार दिन छड़ जा मैनू किसे फकीर दी दुआ वरगे लगे दिमाग च सोच रहा सी कि हुण चार दिन सौखे लंघ जाणगे ਇਹ ਫਿਲਮ ਉਹਨਾਂ ਪਤਨੀ ਪੀੜਤ ਪਤੀਆਂ ਵਾਸਤੇ ਬਣਾਈ ਗਈ ਹੈ ਜਿਨ੍ਹਾਂ ਦੀ ਅਕਸਰ ਘਰ ਦੇ ਵਿੱਚ ਛੋਟੀ ਛੋਟੀ ਗੱਲ ਤੇ ਕੁੱਤੇ ਖਾਣੀ ਹੋ ਜਾਂਦੀ ਹੈ ਜੇ ਤੁਹਾਡੇ ਸਰਕਲ ਦੇ ਵਿੱਚ ਵੀ ਕਿਸੇ ਦੇ ਨਾਲ ਇਸ ਤਰ੍ਹਾਂ ਹੁੰਦੀ ਹੈ ਤਾਂ ਤੁਸੀਂ ਇਹ ਫਿਲਮ ਉਸ ਨੂੰ ਟੈਗ ਕਰ ਸਕਦੇ ਹੋ ਤੇ ਜੇ ਫਿਲਮ ਚੰਗੀ ਲੱਗੀ ਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਤੇ ਸਾਡੇ ਫੇਸਬੁੱਕ ਪੇਜ ਮਨੀ ਕਲਾਰ ਅਫੀਸ਼ੀਅਲ ਤੇ ਮਨੀ ਕਲਾਰ ਅਫੀਸ਼ੀਅਲ ਯੂਟਿਊਬ ਚੈਨਲ ਤੇ ਮਨੀ ਕਲਾਰ ਵਲੌਗ ਨੂੰ ਸਬਸਕ੍ਰਾਈਬ ਕਰੋ ਤੇ ਤੁਹਾਨੂੰ ਹਰ ਨਵੀਂ ਅਪਡੇਟ ਮਿਲਦੀ ਰਹੇਗੀ ਤੇ ਬੈਲ ਆਈਕਨ ਜ਼ਰੂਰ ਦਬਾ ਦੇਣਾ ਬਹੁਤ ਬਹੁਤ ਧੰਨਵਾਦ ਹੈ ਮੈਂ ਨਹੀਂ ਜਾਣਾ ਮੂਡ ਉਹ ਮੂਡ ਨਹੀਂ ਹੈਗਾ ਮੈਨੂੰ ਦੱਸੋ ਕੀ ਕਹਿੰਦਾ ਹੈਗਾ ਉਦਾਂ ਦੇ ਮੂਡ ਦੇ ਵਿੱਚ ਕਿ ਤੁਸੀਂ ਕੀ ਹੋਇਆ ਨੀ ਤੂੰ ਕਹਿ ਰਹਿ ਲੈਣਾ ਸੀਗਾ ਇੱਦਾਂ ਉੱਦਾਂ ਜੋ ਕਿ ਆਹੋ ਚਲੋ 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 ਤੁਸੀਂ ਮਾਤਾ ਹੱਥ ਤੇ ਕਿਤੇ ਸੱਟ ਬਾਹਲੀ ਜਲਦੀ ਲਵਾ ਲਈ ਚਾਕੂ ਮਾੜਾ ਜਿਹਾ ਲੱਗ ਗਿਆ